जज साहब जरा उतना ध्यान करके लीको इंज चल चल लीक यार यार चल जज लीकी लीकी ਭਾਰ ਉਹਦੇ ਭਰਾ ਇਹਨੇ ਕਾਲਾ ਸਹੀ ਸੂਟ ਪਾਇਆ ਉਹਨੇ ਪਿੱਛੇ ਦੱਸਦੇ ਹੀ ਪਿਓ ਨੇ ਬੱਲੇ ਬੱਲੇ ਉਹਨੇ ਕਹਾ ਸਾਡਾ ਬਹੂ ਹੈ ਇਹ ਸਾਡਾ ਮਾਲਕ ਹੈ ਜੀ ਆ ਨਾ ਕਰੀ ਨੇ ਸਾਡਾ ਇਹ ਕਟਾਈ ਹੋ ਰਹੀ ਹੈ ਭਾਜੀ ਉੱਥੇ ਲੀਕਦੇ ਸਨ ਪਏ ਇੱਥੇ ਭਾਈ ਓਏ ਉੱਥੇ ਕਟਰ ਦੇ ਬੈਗ ਜਿਹੜਾ ਗੋਲ ਕਰੀਏ ਅਗਾਈ ਅਗਾਈ ਦੋ ਗੁਣਾ ਕੇ ਬਾਤ ਕਰਦੇ ਇਹ ਤੁਹਾਨੂੰ ਗਲਾਈ ਵਹਾਣ ਲੱਗੇ ਜੀ ਇੰਜ ਤਵਾ ਗੋਲ ਹੁੰਦਾ ਜੀ ਇੰਜ ਕੱਟਿਆ ਜਾਂਦਾ ਜੀ ਤਵਾ ਗੋਲ ਹੋ ਗਿਆ ਪਿਆ ਇਹਦੇ ਨਾਲ ਦੇ ਅੱਡੇ ਬੇਵਾ ਲੱਗੇ ਜੇ ਉਹ ਬੰਦੇ ਲੱਗੇ ਤਿਆਰ ਹੋਇਆ ਮਾਲ ਤੁਹਾਨੂੰ ਫੇਰ ਵਹਾਵਾਂਗੇ बड़ी है उस्ताद